के लिए
ਲੱਗਦੀ ਹੈ, ਪਤਾ ਨਹੀਂ ਲੱਗਦਾ ਟਾਈਮ ਕਿੱਦਾਂ ਨਿਕਲਦਾ, ਅਤੇ ਜਦੋਂ ਨਫ਼ਰਤ ਦੀ ਫਿਰ ਇੱਕ ਇੱਕ ਪਲ ਵੀ ਕੱਟਣਾ ਔਖਾ ਹੋ ਜਾਂਦਾ।
ਉੱਥੋਂ ਦੀਆਂ ਸਾਰੀਆਂ ਨੇ, ਕਿੰਨੀਆਂ ਖੂਹੀਆਂ ਦਾ ਪਾਣੀ ਮਿੱਠੜਾ ਏ, ਕਿੰਨੀਆਂ ਖੂਹੀਆਂ ਉੱਥੋਂ ਦੀਆਂ ਖਾਰੀਆਂ ਨੇ। ਮੈਨੂੰ ਗਿਣ ਕੇ ਦੱਸੀ ਫਕੀਰ ਨੀਆਂ, ਉੱਥੇ ਕਿੰਨੀਆਂ ਵਿਆਹੀਆਂ ਤੇ ਕਿੰਨੀਆਂ ਕੁਆਰੀਆਂ ਨੇ, ਕਿੰਨੀਆਂ ਵਿਆਹੀਆਂ ਤੇ ਕਿੰਨੀਆਂ ਕੁਆਰੀਆਂ। ਫਕੀਰ ਦੀ ਰਮਜ ਦੀ ਗੱਲ ਹੈ। ਫਕੀਰ ਕਹਿੰਦਾ ਬੀਬਾ ਦਾਲ ਦੱਸਾਂ ਮੈਂ ਸ਼ਹਿਰ ਲਾਹੌਰ ਅੰਦਰ ਲੱਖਾਂ ਬੂਹੇ ਤੇ ਕਰੋੜਾਂ ਹੀ ਵਾਰੀਆਂ ਨੇ, ਜਿਹਨਾਂ ਇੱਟਾਂ ਦੇ ਨਾ ਆਸ਼ਕਾਂ ਪੈਰ ਧਰਿਆ ਉਹ ਟੁੱਟੀਆਂ ਤੇ ਬਾਕੀ ਦੀਆਂ ਸਾਰੀਆਂ ਨੇ। ਜਿਹੜੀਆਂ ਖੂਹੀਆਂ ਤੋਂ ਮਸ਼ੂਕ ਭੰਨ ਪਾਣੀ, ਜਿਹੜੀਆਂ ਖੂਹੀਆਂ ਤੋਂ ਮਸ਼ੂਕ ਭੰਨ ਪਾਣੀ ਉਹ ਮਿੱਠੀਆਂ ਤੇ ਬਾਕੀ ਦੀਆਂ ਖਾਰੀਆਂ ਨੇ। ਜਿਹੜੀਆਂ ਆਪਣੇ ਮਾਹੀ ਦੇ ਸੰਗਰ ਵਾਲੀਆਂ ਉਹ ਬਹਿੰਗੇ ਤੇ ਬਾਕੀ ਦੀਆਂ ਕੁਆਰੀਆਂ ਨੇ। ਜਿਹੜੀਆਂ ਰੂਹਾਂ ਆਪਣੇ ਮੁਰਸ਼ਦ ਦੇ ਲੜ ਲੱਗੀਆਂ ਉਹ ਬਹਿੰਗੇ ਤੇ ਬਾਕੀ ਦੀਆਂ ਕੁਆਰੀਆਂ ਨੇ। ਆਹ ਰਮੇਸ਼ ਦੀ ਗੱਲ ਕੀਤੀ ਹੈ ਨੇਹਾ ਜੀ ਅਮਰਸਰ ਨੇ, ਤਾਂ ਅਗਲੀ ਗੱਲ ਦੀ ਫਰਮਾਇਸ਼ ਇੱਕ ਖੂਬਸੂਰਤ ਰਚਨਾ ਹੋਰ ਸੁਨੇਹਾ ਅੰਮ੍ਰਿਤਸਰ। ਸੰਗਤ ਵੱਲੋਂ ਆਇਆ ਜੁਗਨੀ, ਜੁਗਨੀ ਦਾ ਇਹਨਾਂ ਨੇ ਆਦੇਸ਼ ਦਿੱਤਾ ਔਰ ਸੇਵਾ ਤੇ ਹੁਕਮ ਦੀ ਹੁੰਦੀ ਹੈ, ਮਰਜ਼ੀ ਦੀ ਨਹੀਂ ਹੁੰਦੀ। ਸੇਵਾ ਦਾ ਮਜ਼ਾ ਹੀ ਕੁਛ ਹੋਰ ਹੈ ਤੇ ਫਿਰ ਆਪ ਸੇਵਾ ਕਰਵਾ ਲੈਂਦਾ ਕਿਉਂਕਿ ਹੁਕਮ ਆ ਜਾਂਦਾ।